खबर अमृतसर तो जी तुहानूं दस दईए कि अमृतसर के नाल लगदे पिंड रामपुरा तो 7 साल की बच्ची लापता हो गई सी, जिसकी गुत्थी पुलिस ने हुण सुलझा दी है। दस दी के अगवा की हुई बच्ची का कतल हो जाता है तो कातल सुन के तुसी हैरान हो जाओगे। जी हाँ, मतरई मां ही उस बच्ची की कातल निकली। बच्ची की मतरई मां उत्ते कतल के दोष लग्या। रामपुरा तो लापता हुई 7 साल की मासूम बच्ची की लाश पिंड के छप्पड़ के कोल मिली है। पुलिस ने मतरई मां नूं हिरासत च ले लिया। इसकी एक CCTV फुटेज सामने आई है, जिस विच औरत काली विच बाल्टी विच कुछ भारी चीज़ ले जाती नजर आ रही है। मन्निया जा रहा है कि औरत ने बच्ची की लाश नूं बाल्टी विच पा के ले जा रही सी। लड़की की पहचान अभिरोज जोत कौर वजों हुई है। कल देर रात तक जदों लड़की घर ना परती तां रिश्तेदारां ने पुलिस नूं सूचना दी। पुलिस ने सवेर तो ही पूरे पिंड नूं सील कर दिता। पुलिस वालों मामले की गंभीरता नाल जांच की गई। मापिया ने शिकायत दी सी। अभिरोज जोत कौर कल शाम तो 4 बजे के करीब बच्ची घरों ट्यूशन ਲਈ पढ़न जाती है, जिस तो बाद वह घर वापस नहीं आई। इस तो बाद पुलिस वालों वख-वख टीमां बना के पूरे रामपुरा पिंड नूं घर-घर दी तलाशी लई जा रही सी, जिस तो बाद पुलिस वालों यह मामला सुलझा लिया गया। की गलबात की हुई है? कदों गई कदों आई की होया? 4 वजे पूरे ट्यूशन गई है। मैं खुद वेखी इत्थे मैं खड़ी हाँ, एन मोड़ मुड़ गई आ। उस तो बाद नहीं मैनू पता किधर गई किधर नहीं। मैं अपना मुड़ के काम कर लिया। भी मेरी छोटी जी गुड़िया आ, वो 3 साल की आ और 3 महीनों की आ, छोटी और खेडन दी आ। कदों पता लगा तुहानू? वो 5:30 बजे। कोई वीडियो तो ही वेखी CCTV की होंदा की ਉਹਦੇ ਚ ਵੀਡੀਓ ਚ? नहीं मैं वेखी आ तो पर यह आ भी ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਲੇਡੀਜ਼ ਕਹਿੰਦੇ ਸਾਈਨ ਦੀ ਪਹਿਲੀ ਮੰਮਾ ਆ ਉਹਨੇ ਜਿਹਨੇ ਖੜੀ ਆ। ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਮਰ ਪਹਿਲਾਂ ਪਹਿਲੀ ਮੰਮਾ ਹਾਂਜੀ, ਮੇਰੇ ਹਸਬੰਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ, ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਹਾਂਜੀ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ ਲਾਗੇ ਗਮਾਨਪੁਰਾ ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ ਉਹਦੇ ਚ ਕੀ ਆਇਆ CCTV ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ CCTV ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ।
ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। तो परिवार के मेंबर को पुछगिछ की जा रही है जिसे ट्यूशन पढ़ती सी। ਹਾਂ ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ ਸਾਰਿਆਂ ਤੋਂ ਪੁੱਛਗਿੱਛ ਕਰ ਰਹੇ ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ कोई पहले दी धर्म ਹਾਂ ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ ਉਹਨਾਂ ਨੇ ਆਪ ਜੀ ਦਾ ਤਲਾਕ ਹੋ ਗਿਆ ਸੀ ਉਹ ਵੀ ਆਏ ਨੇ ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ। ਦੱਸ ਦਈਏ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਆ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਮਰ ਹੈ। ਪਹਿਲੀ ਮੰਮਾ ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਹਾਂਜੀ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ ਲਾਗੇ ਗੁਮਾਨਪੁਰਾ ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ ਉਹਦੇ ਚ ਕੀ ਆਇਆ ਸੀਸੀਟੀਵੀ ਕੀ? ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ ਸਾਡੀ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਲੈ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਦੀ ਉਮਰ ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ
ਡੀਐਸਪੀ ਸਾਹਿਬ ਐਸਪੀਡੀ ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਲ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰ ਕੇ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ ਪਹਿਲਾਂ ਦੀ ਧਰਮ? ਹਾਂ ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੀ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ। ਦੱਸ ਦਈਏ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਮਰ ਹੈ, ਪਹਿਲਾਂ ਪਹਿਲੀ ਮੰਮਾ ਸੀ। ਹਾਂਜੀ, ਪੁਲਿਸ ਪਹੁੰਚੀ ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ, ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਹਾਂਜੀ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ ਸੀਸੀਟੀਵੀ 'ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਨਹੀਂ, ਹੈ? ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਵਾਲਾ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਘਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ
ਤੇ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ ਅਭਿਰੋਜ ਪ੍ਰੀਤ ਕੌਰ ਜੀ ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਲ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕੇ ਕਰ ਸਰ ਇੱਕ CCTV ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ ਉਹ ਪਹਿਲਾਂ ਦੀ ਧਰਮ ਹਾਂ ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਦੋਂ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ। ਦੱਸ ਦਈਏ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗੇ ਹਨ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ CCTV ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ CCTV? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ, ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਮਰ ਹੈ, ਪਹਿਲਾਂ ਪਹਿਲੀ ਮੰਮਾ ਭਾਈ ਸਾਹਿਬ ਪੁਲਿਸ ਪਹੁੰਚੀ, ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਹਾਂਜੀ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ CCTV 'ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੀ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ?
ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਇਹ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ ਉਹ ਵੀ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ। ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ, ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਉਹ ਹੀ ਡਰੈਸ ਪਾਈ ਉਹਨੇ, ਉਹ ਕਰ ਮਾਂ ਇਸੇ ਪਰਿਵਾਰ ਉਹਨੇ ਦੀ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਮਰ ਹੈ, ਪਹਿਲਾਂ ਪਹਿਲੀ ਉਹ ਭੈਣਾਂ ਦਿੱਤਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ, ਮੇਰੇ ਨਾਲ ਠੀਕ ਹੈ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਕਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ ਸੀਸੀਟੀਵੀ 'ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਸ਼ੁਕ ਕੋਈ ਨਹੀਂ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਇਹ ਹੈ? ਸਾਡੇ ਪਛਾਣ 'ਚ ਨਹੀਂ ਹੋਏ।
ਕੋਈ ਸ਼ੱਕ ਤੁਹਾਨੂੰ ਕੋਈ ਨਾ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ ਕਿ ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਲਾ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜ਼ਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਕਿ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਕਿ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜ਼ਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆਈ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜਾ ਵਾ ਸੀਨੀਅਰ ਆਫੀਸਰ ਸਾਹਿਬ ਇਹ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ ਉਹ ਵੀ ਪਹਿਲਾਂ ਦੀ ਧਰਮ? ਹਾਂ ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ ਜੀ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ। ਦੱਸ ਦਈਏ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ, ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ, ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਮਰ ਹੈ, ਪਹਿਲਾਂ ਪਹਿਲੀ ਮੰਮਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ, ਮੇਰੇ ਨਾਲ ਮੇਰੀ ਪਹਿਲੀ ਆ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਹਾਂਜੀ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚ ਉਧਰੋਂ ਅੱਡੇ ਵੱਲੋਂ ਵੀ ਆਏ ਉੱਦਾਂ ਵਿੱਚ।
ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਆ ਗਏ, ਹੁਣ ਖਾਸੇ ਦਾ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਸ਼ੱਕ-ਸ਼ੁਕ ਹੈਗਾ ਰੰਜਿਸ਼ ਕਿਸੇ ਦਾ? ਸ਼ੱਕ ਸ਼ੁਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ ਲੜਕੀ? ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਏ। ਕੋਈ ਸ਼ੱਕ ਤੁਹਾਨੂੰ ਕੋਈ ਨਾ ਨਾ, ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ ਕਿ ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਵਾਲਾ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜ਼ਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਘਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜ਼ਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਔਰ ਜਿਹੜੇ ਲਾਗੇ ਬੰਨੇ ਕੈਮਰੇ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਇਹ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ ਉਹ ਵੀ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ। ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ, ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਪਹਿਲਾਂ ਪਹਿਲੀ ਮੰਮਾ? ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ, ਮੇਰੇ ਨਾਲ ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਹਾਂਜੀ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗਮਾਨਪੁਰਾ, ਮੁੱਲਾ ਮਰਾਮ,
ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ ਆ, ਉਹਦੇ ਚ ਕੀ ਆਇਆ ਸੀਸੀਟੀਵੀ ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੀ ਰੰਜਿਸ਼ ਸ਼ੱਕ ਸ਼ੁਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਨਹੀਂ, ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ ਕੋਈ ਨਾ ਨਾ, ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ ਕਿ ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕੇ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ ਉਹ ਪਹਿਲਾਂ ਦੀ ਧਰਮ? ਹਾਂ ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਦੋਂ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ। ਦੱਸ ਦਈਏ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ। ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ, ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ, ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਮਰ ਹੈ, ਪਹਿਲਾਂ ਪਹਿਲੀ ਮੰਮਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਹਾਂਜੀ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ।
5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਅਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ ਸੀਸੀਟੀਵੀ ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਸਾਡੇ ਪਛਾਣ 'ਚ ਨਹੀਂ ਹੋਵੇ ਕੋਈ ਸ਼ੱਕ ਤੁਹਾਨੂੰ ਕੋਈ? ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ ਕਿ ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜ਼ਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਕਿ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜ਼ਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ CCTV ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ ਜੀ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ। ਦੱਸ ਦਈਏ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ CCTV ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ, ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ CCTV? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ, ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ, ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ, ਪਹਿਲਾਂ ਪਹਿਲੀ ਮੰਮਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ, ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ।
ਇਹਦੇ ਬਾਰੇ ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹਾਂਜੀ ਕੀ ਮੰਗ ਕਰਦੇ ਜੀ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ ਉਹਦੇ ਚ ਕੀ ਆਇਆ ਸੀਸੀਟੀਵੀ ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦੀ ਜਾ ਰਹੀ ਕਿ ਕੋਈ ਨਹੀਂ, ਸਾਡੇ ਸ਼ੱਕ ਹੈਗਾ ਰੰਜਿਸ਼ ਕਿਸੇ ਦੇ? ਸ਼ੱਕ ਸ਼ੁਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਇਹ ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ ਕਿ ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜ਼ਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਕਿ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜ਼ਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉੱਥੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕੇ ਕਰ ਰਹੇ। ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆਈ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਇਹ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ ਉਹ ਪਹਿਲਾਂ ਦੀ ਧਰਮ? ਹਾਂ ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ। ਦੱਸ ਦਈਏ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ, ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ?
ਨਹੀਂ ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ ਉਹ ਘਰ ਹੈ ਪੂਰੇ ਲੇਡੀਜ਼ ਅਸੀਂ ਜ਼ਿਕਰ ਕਰੀਏ ਕਹਿੰਦੇ ਕਿ ਸਾਈਂ ਦੀ ਪਹਿਲੀ ਮੰਮਾ ਆ ਉਹਨੇ ਜਿਹਨੇ ਖੜੀ ਛੋਟੀ ਆ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ ਪਹਿਲਾਂ ਉਹ ਪਹਿਲੀ ਮੰਮਾ ਭੈਣਾਂ ਦਿੱਤਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ husband ਦੀ ਅੱਗੇ ਦੂਜੀ marriage ਆ ਮੇਰੇ ਨਾਲ। ਕੋਈ ਜਾਂਚ ਕਰਦੀ ਮੇਰੀ ਪਹਿਲੀ ਆ ਠੀਕ ਹੈ ਇਹਦੇ ਬਾਰੇ ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ ਹਾਂਜੀ ਕੀ ਮੰਗ ਕਰਦੇ ਜੀ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ ਲਾਗੇ ਗੁਮਾਨਪੁਰਾ ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ ਉਹਦੇ ਚ ਕੀ ਆਇਆ ਸੀਸੀਟੀਵੀ ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ ਸਾਡੇ ਸ਼ੱਕ ਹੈਗਾ ਰੰਜਿਸ਼ ਕਿਸੇ ਦੇ? ਸ਼ੱਕ ਸ਼ੁਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ ਲੜਕੀ? ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ ਕਿ ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਵਾਲਾ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜ਼ਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜ਼ਪ੍ਰੀਤ ਕੌਰ ਜੀ। ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ ਉਹ ਪਹਿਲਾਂ ਦੀ ਧਰਮ? ਹਾਂ ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੀ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਦੋਂ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ ਜੀ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ। ਦੱਸ ਦਈਏ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ।
ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਆ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ ਮੈਂ ਨਹੀਂ ਵੇਖੀ ਆ, ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ, ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲਾਂ ਪਹਿਲੀ ਮੰਮਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ, ਹਸਬੈਂਡ ਦੀ ਕੋਈ ਦੂਜੀ ਮੈਰਿਜ ਆ ਮੇਰੇ ਨਾਲ, ਠੀਕ ਹੈ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲੋਂ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ, ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ? ਸੀਸੀਟੀਵੀ ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਇਹ ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ, ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕੇ ਕਰ ਰਹੇ। ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ, ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ। ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ। ਦੱਸ ਦਈਏ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ।
ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਆ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ ਮੈਂ ਵੇਖੀ ਆ, ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਮਰ ਹੈ। ਪਹਿਲੀ ਮੰਮਾ ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ? ਹਾਂਜੀ। ਕੀ ਮੰਗ ਕਰਦੇ? ਕਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਹਾਂਜੀ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ, ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ? ਸੀਸੀਟੀਵੀ ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਆ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਕਿਸੇ ਦਾ? ਸ਼ੱਕ ਸ਼ੁਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਲੱਗੇ ਆ, ਤੇ ਸਾਡੀ ਭੂਆ ਲਾ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਕਿ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆਈ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ, ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਰੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ। ਦੱਸ ਕੇ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ।
ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਆ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਮਰ ਹੈ। ਪਹਿਲੀ ਮੰਮਾ ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲੋਂ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਹਾਂਜੀ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ? ਸੀਸੀਟੀਵੀ ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਕਿਸੇ ਦੇ? ਸ਼ੱਕ ਸ਼ੁਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਪਾਲਣ ਕੰਮ ਕੀ ਕਰਦਾ ਲੜਕੀ ਦਾ? ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਏ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਕਿ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਕਿ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉੱਥੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ। ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ।
ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ ਹੈ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਆ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਮਰ ਹੈ। ਪਹਿਲਾਂ ਪਹਿਲੀ ਮੰਮਾ ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ? ਸੀਸੀਟੀਵੀ ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਸ਼ੱਕ ਹੈਗਾ ਰੰਜਿਸ਼ ਕਿਸੇ ਦੇ? ਸ਼ੱਕ ਸ਼ੁਕ ਕੋਈ ਨਹੀਂ। ਸਾਡਾ ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਇਹ ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉੱਥੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ, ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਹਦਾ ਉਮਰ ਹੈ। ਪਹਿਲੀ ਮੰਮਾ ਭੈਣਾਂ ਦਿੱਤਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ ਸੀਸੀਟੀਵੀ 'ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਲ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕੇ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗੇ ਹਨ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ ਹੈ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਆ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਮਰ ਹੈ। ਪਹਿਲੀ ਮੰਮਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ? ਉਹਦੇ 'ਚ ਕੀ ਆਇਆ ਸੀਸੀਟੀਵੀ 'ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਦਾ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਏ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਲੈ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕੇ ਕਰ ਰਹੇ। ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ, ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ, ਪਹਿਲਾਂ ਉਹ ਪਹਿਲੀ ਮੰਮਾ ਭੈਣਾਂ ਦਿੱਤਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਅੱਗੇ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ ਸੀਸੀਟੀਵੀ ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਕਿਸੇ ਸ਼ੱਕ ਸ਼ੁਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਇਹ ਸਾਡੇ ਪਛਾਣ 'ਚ ਨਹੀਂ ਹੋਏ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਲ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ CCTV ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੀ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ ਜੀ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਹਦਾ ਉਮਰ ਹੈ। ਪਹਿਲੀ ਮੰਮਾ ਭੈਣਾਂ ਦਿੱਤਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਜਾਣਕਾਰ ਕੀ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੀਟਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ ਜੀ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਹਦਾ ਉਮਰ ਹੈ। ਪਹਿਲਾਂ ਉਹ ਪਹਿਲੀ ਮੰਮਾ ਭੈਣਾਂ ਨੇ ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ ਸੀਸੀਟੀਵੀ 'ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਵਾਲਾ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕੇ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਦੋਂ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਆ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲੀ ਮੰਮਾ ਤਾਂ ਭਾਈ ਸਾਹਿਬ ਪੁਲਿਸ ਪਹੁੰਚੀ। ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲੋਂ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਦਾ ਨਹੀਂ। ਕੋਈ ਪੁਰਾਣੀ ਰੰਜਿਸ਼ ਦੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ? ਲੜਕੀ ਦਾ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਕਿ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਕਿ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉੱਥੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਇਹ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਆ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ, ਪਹਿਲਾਂ ਉਹ ਪਹਿਲੀ ਮੰਮਾ ਭੈਣਾਂ ਦਿੱਤਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ ਸੀਸੀਟੀਵੀ ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਸ਼ੱਕ ਹੈਗਾ ਰੰਜਿਸ਼ ਕਿਸੇ ਦਾ? ਸ਼ੱਕ ਸ਼ੁਕ ਕੋਈ ਨਹੀਂ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਇਹ ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉੱਥੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ ਜੀ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ, ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਛੋਟੀ ਆ। ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਹਦਾ ਉਮਰ ਹੈ, ਪਹਿਲਾਂ ਉਹ ਪਹਿਲੀ ਮੰਮਾ ਭੈਣਾਂ ਦਿੱਤਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ ਸੀਸੀਟੀਵੀ ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਕਿਸੇ ਦੇ? ਸ਼ੱਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਨਾ, ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਦੋਂ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਹਦਾ ਉਮਰ ਹੈ। ਪਹਿਲਾਂ ਪਹਿਲੀ ਮੰਮਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਠੀਕ ਹੈ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ। ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੋਕਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੀ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਲ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ ਜੀ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਇਹ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰਾਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰਾਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਛੋਟੀ ਆ। ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਹਦਾ ਪਹਿਲਾਂ ਪਹਿਲੀ ਮੰਮਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ husband ਦੀ ਦੂਜੀ ਮੈਰਿਜ ਆ ਮੇਰੇ ਨਾਲ। ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ ਸੀਸੀਟੀਵੀ ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਕਿਸੇ ਦਾ? ਸ਼ੱਕ ਸ਼ੁਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਏ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਘਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਕਾਫੀ ਸਾਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਐਕਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਦੱਸਦੀਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਪਹਿਲਾਂ ਪਹਿਲੀ ਮੰਮਾ ਸੀ? ਹਾਂਜੀ, ਪੁਲਿਸ ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਹਾਂਜੀ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਸ਼ੱਕ ਹੈਗਾ ਰੰਜਿਸ਼ ਕਿਸੇ ਦੇ? ਸ਼ੱਕ ਸ਼ੁਕ ਕੋਈ ਨਹੀਂ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਇਹ ਸਾਡੇ ਪਛਾਣ 'ਚ ਨਹੀਂ ਹੋਏ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉੱਥੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ ਜੀ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ, ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਛੋਟੀ ਆ। ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ, ਪਹਿਲਾਂ ਉਹ ਪਹਿਲੀ ਮੰਮਾ ਭੈਣਾਂ ਸੀ। ਦਿੱਤਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ, ਕੋਈ ਮੇਰੀ ਜਾਂਚ ਹੋਈ। ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਹਾਂਜੀ, ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਜਾਣ ਕੀ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ ਸੀਸੀਟੀਵੀ ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਇਹ ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਦੱਸਿਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਇਨਵੈਸਟੀਗੇਸ਼ਨ ਸਾਰਾ ਕੰਮ ਕਰ ਰਹੇ, ਇਹਨਾਂ ਨੂੰ ਖੰਗਾਰ ਰਹੇ ਹਾਂ ਅਸੀਂ ਕਿ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ, ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ, ਪਹਿਲਾਂ ਉਹ ਪਹਿਲੀ ਮੰਮਾ ਭੈਣਾਂ ਦਿੱਤਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਸ਼ੱਕ ਹੈਗਾ ਰੰਜਿਸ਼ ਕਿਸੇ ਦੇ? ਸ਼ੱਕ ਸ਼ੁਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਇਹ ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਕਿ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ ਜੀ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ, ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਛੋਟੀ ਆ। ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਹਦਾ ਉਮਰ ਹੈ, ਪਹਿਲਾਂ ਉਹ ਪਹਿਲੀ ਮੰਮਾ ਭੈਣਾਂ ਦਿੱਤਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ ਸੀਸੀਟੀਵੀ ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਕਿਸੇ ਸ਼ੱਕ ਸ਼ੁਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਪਾਲਣ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ, ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਪਹਿਲਾਂ ਪਹਿਲੀ ਮੰਮਾ ਹਾਂਜੀ, ਪੁਲਿਸ ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਹਾਂਜੀ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ ਸੀਸੀਟੀਵੀ ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਸ਼ੱਕ ਹੈਗਾ ਰੰਜਿਸ਼ ਕਿਸੇ ਦੇ? ਸ਼ੱਕ ਸ਼ੁਕ ਕੋਈ ਨਹੀਂ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਏ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਕਿ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉੱਥੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੀ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ ਜੀ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ, ਮੈਂ ਨਹੀਂ ਵੇਖੀ ਆ, ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਛੋਟੀ ਆ। ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਹਦਾ ਉਮਰ ਹੈ, ਪਹਿਲਾਂ ਉਹ ਪਹਿਲੀ ਮੰਮਾ ਭੈਣਾਂ ਸੀ। ਦਿੱਤਾ ਭਾਈ ਸਾਹਿਬ, ਪੁਲਿਸ ਪਹੁੰਚੀ ਮੇਰੇ ਸੀ, ਹਸਬੈਂਡ ਦੀ ਅੱਗੇ ਦੂਜੀ ਮੈਰਿਜ ਆ ਮੇਰੇ ਨਾਲ, ਠੀਕ ਹੈ। ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ, ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ? ਸੀਸੀਟੀਵੀ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਕਿਸੇ ਦੇ? ਸ਼ੱਕ ਸ਼ੁਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਨਾ, ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ, ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਸਾਡੇ ਜਿਹੜੇ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ, ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ। ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਜਿਹੜੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? 5:30 ਵਜੇ ਕੋਈ ਸੀਸੀਟੀਵੀ ਨਾਲ ਵੇਖ ਇਹ ਵਿੱਚ ਜਾ ਰਿਹਾ ਆ। ਉਹ ਡਰਗ ਨੇ ਲੇਸ ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ। ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ? ਸੀਸੀਟੀਵੀ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੀ ਰੰਜਿਸ਼ ਸ਼ੱਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਵਾਲਾ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਵਾ ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰੇ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਇਹ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ ਹੈ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਹਦਾ ਉਮਰ ਹੈ, ਪਹਿਲਾਂ ਉਹ ਪਹਿਲੀ ਮੰਮਾ ਦਿੱਤਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ ਸੀਸੀਟੀਵੀ 'ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੀ ਰੰਜਿਸ਼ ਸ਼ੱਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਲ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕੇ ਕਰ ਰਹੇ। ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ। ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ ਹੈ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ, ਮੈਂ ਨਹੀਂ ਵੇਖੀ ਆ। ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ, ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲਾਂ ਪਹਿਲੀ ਮੰਮਾ ਭੈਣਾਂ ਦਿੱਤਾ ਭਾਈ ਸਾਹਿਬ, ਪੁਲਿਸ ਪਹੁੰਚੀ ਮੇਰੇ ਸੀ ਹਸਬੈਂਡ ਦੀ ਅੱਗੇ, ਦੂਜੀ ਮੈਰਿਜ ਆ ਮੇਰੇ ਨਾਲ। ਠੀਕ ਹੈ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ, ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੋਕ ਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਵੱਲੋਂ ਵੀ ਆਏ ਉੱਦਾਂ ਵਿੱਚ, ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਦਾ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਕਿਸੇ ਦਾ? ਸ਼ੱਕ ਸ਼ੁਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ, ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਨਾ, ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸਿਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਸਾਡੇ ਜਿਹੜੇ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ, ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ, ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਹਦਾ ਉਮਰ ਹੈ। ਪਹਿਲਾਂ ਪਹਿਲੀ ਮੰਮਾ ਸੀ। ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਜਾਣਕਾਰ ਕੀ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ, ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ। ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੀ ਰੰਜਿਸ਼ ਸ਼ੱਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਦਾ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ, ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਲ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ, ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਰੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਦੋਂ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ ਹੈ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲਾਂ ਪਹਿਲੀ ਮੰਮਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਜਾਂ ਮੇਰਾ ਕੋਈ ਜਾਂਚ ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਜਾਣਕਾਰ ਕੀ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ, ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦੀ ਜਾ ਰਹੀ ਕਿ ਕੋਈ ਨਹੀਂ, ਸਾਡੇ ਸ਼ੱਕ ਹੈਗਾ ਰੰਜਿਸ਼ ਕਿਸੇ ਦੇ? ਸ਼ੱਕ ਸ਼ੁਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਵਾਲਾ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਇਹ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੇ ਹੀ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲੀ ਮੰਮਾ ਭੈਣਾਂ ਦੇ ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ ਸੀਸੀਟੀਵੀ ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਪਾਲਣ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕੇ ਕਰ ਰਹੇ। ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ, ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ। ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਰ ਅੰਮ੍ਰਿਤਸਰ ਤੋਂ ਜੇ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਆ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ ਮੈਂ ਨਹੀਂ ਵੇਖੀ ਆ, ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਛੋਟੀ ਆ। ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਮਰ ਹੈ। ਪਹਿਲੀ ਮੰਮਾ? ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਹਾਂਜੀ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ, ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ ਸੀਸੀਟੀਵੀ ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਏ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ, ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਆਪ ਖੁਦ ਜਿਹੜੇ ਆਪ ਮੀਟਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ, ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਰੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ, ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਛੋਟੀ ਆ। ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਹਦਾ ਪਹਿਲਾਂ ਪਹਿਲੀ ਮੰਮਾ ਸੀ। ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ, ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ ਸੀਸੀਟੀਵੀ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦੀ ਜਾ ਰਹੀ ਕਿ ਕੋਈ ਨਹੀਂ, ਸਾਡੀ ਰੰਜਿਸ਼ ਸ਼ੱਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਇੱਧਰ ਦੇਖਿਆ ਵਾ। ਹੋਰ ਨਾ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਕਿ ਪਿੰਡ ਰਾਮਪੁਰਾ ਨਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰੇ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕੇ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ। ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ? ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰੇ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਪ੍ਰੀਤ ਕੌਰ, ਉਹਨਾਂ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ ਜੀ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਛੋਟੀ ਆ। ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਹਦਾ ਉਮਰ ਹੈ, ਪਹਿਲਾਂ ਉਹ ਪਹਿਲੀ ਮੰਮਾ ਭੈਣਾਂ ਦਿੱਤਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ husband ਅੱਗੇ, ਦੀ ਦੂਜੀ ਮੈਰਿਜ ਆ ਮੇਰੇ ਨਾਲ। ਕੋਈ ਜਾਂਚ ਠੀਕ ਹੈ। ਕਰਦੀ ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ? ਸੀਸੀਟੀਵੀ ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਸ਼ੁਕ ਕੋਈ ਨਹੀਂ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਨਹੀਂ, ਹੈ? ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ ਜੀ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੇ ਹੀ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਮਰ ਹੈ, ਪਹਿਲਾਂ ਉਹ ਪਹਿਲੀ ਮੰਮਾ ਭੈਣਾਂ ਦਿੱਤਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ ਸੀਸੀਟੀਵੀ ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਕਿਸੇ ਦਾ? ਸ਼ੱਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗੇ ਹਨ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ ਹੈ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਮਰ ਹੈ। ਪਹਿਲੀ ਮੰਮਾ? ਭਾਈ ਸਾਹਿਬ ਪੁਲਿਸ ਪਹੁੰਚੀ। ਮੇਰੇ ਹਸਬੰਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ ਜੀ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲੋਂ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੈ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ। ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ ਸੀਸੀਟੀਵੀ 'ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੀ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਦਾ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਲਾ ਇੱਧਰ ਦੇਖਿਆ ਵਾ, ਉਹ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕੇ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ। ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਆ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਪੂਰਾ ਦੀ ਪਹਿਲੀ ਪਰਿਵਾਰ ਮੰਮਾ ਇਸੇ ਆ, ਪਰਿਵਾਰ ਉਹਨੇ ਦੀ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲਾਂ ਉਹ ਪਹਿਲੀ ਮੰਮਾ ਭੈਣਾਂ ਨੇ ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ, ਹਸਬੈਂਡ ਦੀ ਅੱਗੇ ਦੂਜੀ ਮੈਰਿਜ ਆ ਮੇਰੇ ਨਾਲ। ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲੋਂ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਤੇ ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ, ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ, ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਕਿ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਕਿ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ। ਥੋੜਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਇਹ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਦੋਂ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ ਹੈ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲਾਂ ਪਹਿਲੀ ਮੰਮਾ ਸੀ। ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ, ਹਸਬੈਂਡ ਦੀ ਅੱਗੇ ਦੂਜੀ ਮੈਰਿਜ ਆ ਮੇਰੇ ਨਾਲ, ਠੀਕ ਹੈ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੀਟਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕੇ ਕਰ ਰਹੇ। ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਇਹ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ ਹੈ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਨਹੀਂ ਵੇਖੀ ਆ, ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲਾਂ ਪਹਿਲੀ ਮੰਮਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ ਜੀ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ, ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ। ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਸ਼ੁਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਇਹ ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿ ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ, ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਕਿ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ, ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ, ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਛੋਟੀ ਆ। ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਹਦਾ ਉਮਰ ਹੈ, ਪਹਿਲਾਂ ਉਹ ਪਹਿਲੀ ਮੰਮਾ ਭੈਣਾਂ ਦਿੱਤਾ ਭਾਈ ਸਾਹਿਬ, ਪੁਲਿਸ ਪਹੁੰਚੀ ਮੇਰੇ ਸੀ, ਹਸਬੈਂਡ ਦੀ ਅੱਗੇ ਦੂਜੀ ਮੈਰਿਜ ਆ ਮੇਰੇ ਨਾਲ। ਠੀਕ ਹੈ। ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ ਸੀਸੀਟੀਵੀ ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਕਿਸੇ ਦੇ? ਸ਼ੱਕ ਸ਼ੁਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੀ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲੀ ਮੰਮਾ ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ ਹਸਬੈਂਡ ਅਤੇ ਦੀ ਦੂਜੀ ਮੈਰਿਜ ਆ ਮੇਰੇ ਨਾਲ, ਠੀਕ ਹੈ। ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੀ ਰੰਜਿਸ਼ ਸ਼ੱਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕੇ ਕਰ ਰਹੇ। ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਦੋਂ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ। ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਆ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ, ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ, ਪਹਿਲਾਂ ਉਹ ਪਹਿਲੀ ਮੰਮਾ ਭੈਣਾਂ ਦਿੱਤਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ ਸੀਸੀਟੀਵੀ 'ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਪਾਲਕ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਇਹ ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਕਿ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਕਿ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉੱਥੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ, ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਪਰਿਵਾਰ ਉਹਨੇ ਦੀ ਜਿਹਨੇ ਖੜੀ ਛੋਟੀ ਆ। ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲਾਂ ਪਹਿਲੀ ਮੰਮਾ ਸੀ। ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲੋਂ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ? ਸੀਸੀਟੀਵੀ ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਕਿਸੇ ਸ਼ੱਕ ਸ਼ੁਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਪਾਲਣ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਇਹ ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਕਿ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸਿਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੀਟਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਹਦਾ ਉਮਰ ਹੈ। ਪਹਿਲਾਂ ਉਹ ਪਹਿਲੀ ਮੰਮਾ ਭੈਣਾਂ ਸੀ। ਦਿੱਤਾ ਭਾਈ ਸਾਹਿਬ, ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ ਸੀਸੀਟੀਵੀ 'ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਪਾਲਣ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕੇ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗੇ ਹਨ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ ਹੈ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਵਿੱਚ ਵੀਡੀਓ? ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਪਹਿਲਾਂ ਪਹਿਲੀ ਮੰਮਾ ਹਾਂਜੀ, ਪੁਲਿਸ ਪਹੁੰਚੀ ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਠੀਕ ਹੈ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ, ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਹਾਂਜੀ, ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭ ਸ਼ੁਰੂ ਕੀਤਾ ਪਿੰਡ ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ? ਸੀਸੀਟੀਵੀ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਕਿਸੇ ਦੇ? ਸ਼ੱਕ ਸ਼ੁਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮੇਰੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੀਟਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ ਹੈ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲਾਂ ਪਹਿਲੀ ਮੰਮਾ ਹਾਂਜੀ। ਪੁਲਿਸ ਪਹੁੰਚੀ ਮੇਰੇ ਸੀ, ਹਸਬੈਂਡ ਦੀ ਦੂਜੀ ਮੈਰਿਜ ਆ, ਮੇਰੇ ਕੋਈ ਜਾਂਚ ਨਾਲ ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਹੜੀ ਵੀਡੀਓ ਸਾਹਮਣੇ ਆਈ ਹੈ ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਹਾਂਜੀ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਕਿਸੇ ਦਾ? ਸ਼ੱਕ ਸ਼ੁਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਨਾ, ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਵਾਲਾ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਸਾਡੇ ਜਿਹੜੇ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਲ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ ਹੈ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ, ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲਾਂ ਪਹਿਲੀ ਮੰਮਾ ਹਾਂਜੀ, ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ husband ਇੱਥੇ, ਦੀ ਦੂਜੀ marriage ਆ ਮੇਰੇ ਨਾਲ। ਕੋਈ ਜਾਂਚ ਠੀਕ ਹੈ। ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ ਸੀਸੀਟੀਵੀ ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਕਿਸੇ ਦਾ? ਸ਼ੱਕ ਸ਼ੁਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜਿਹਦਾ ਤਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ ਜੀ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਮਰ ਹੈ। ਪਹਿਲੀ ਮੰਮਾ ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਹਸਬੰਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਠੀਕ ਹੈ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ ਸੀਸੀਟੀਵੀ 'ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦੀ ਜਾ ਰਹੀ ਕਿ ਕੋਈ ਨਹੀਂ, ਸਾਡੀ ਰੰਜਿਸ਼ ਸ਼ੱਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਲੈ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕੇ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਰੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਦੋਂ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਆ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲਾਂ ਪਹਿਲੀ ਮੰਮਾ ਸੀ। ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ ਹਸਬੈਂਡ ਆਪਣੇ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲੋਂ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਤੇ ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ, ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ ਸੀਸੀਟੀਵੀ 'ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਦਾ ਨਹੀਂ। ਕੋਈ ਪੁਰਾਣੀ ਰੰਜਿਸ਼ ਦੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ? ਲੜਕੀ ਦਾ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ, ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਕਿ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉੱਥੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ, ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਰੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ। ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਗੱਲਬਾਤ ਕੀ ਹੋਈ ਆ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ, ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਮਰ ਹੈ। ਪਹਿਲਾਂ ਪਹਿਲੀ ਮੰਮਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ ਜੀ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆ ਕੋਈ ਆਈ ਆ? ਉਹਦੇ ਚ ਕੀ ਆਇਆ ਸੀਸੀਟੀਵੀ ਚ? ਕੀ ਉਹਦੇ ਚਾਹੇ ਉਹ ਇੱਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇੱਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਏ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲਾਂ ਪਹਿਲੀ ਮੰਮਾ ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ ਹਸਬੈਂਡ ਦੀ ਇੱਥੇ। ਦੂਜੀ ਮੈਰਿਜ ਆ ਮੇਰੇ ਨਾਲ, ਠੀਕ ਹੈ। ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੀ ਰੰਜਿਸ਼ ਸ਼ੱਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਲੈ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੈ ਕੇ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਨਹੀਂ ਵੇਖੀ ਆ, ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲਾਂ ਪਹਿਲੀ ਮੰਮਾ ਸੀ। ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ, ਮੇਰੇ ਨਾਲ ਠੀਕ ਹੈ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ, ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ ਸੀਸੀਟੀਵੀ 'ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ, ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਏ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ, ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਕਿ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਕਿ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉੱਥੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਲ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ, ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਰੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਕੀ ਆਇਆ ਸੀਸੀਟੀਵੀ ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਪਾਲਕ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਕਿ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਕਿ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ। ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ, ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਇਹ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ। ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ।
ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਪਹਿਲਾਂ ਪਹਿਲੀ ਮੰਮਾ ਸੀ। ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ, ਹਸਬੈਂਡ ਦੀ ਅੱਗੇ ਦੂਜੀ ਮੈਰਿਜ ਆ ਮੇਰੇ ਕੋਈ ਨਾਲ, ਜਾਂਚ ਕਰਦੀ ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲੋਂ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ? ਸੀਸੀਟੀਵੀ ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਕਿਸੇ ਸ਼ੱਕ ਸ਼ੁਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਪਾਲਣ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਇਹ ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੁਝ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਕਿ ਪਿੰਡ ਰਾਮਪੁਰਾ ਵਾ, ਥਾਣਾ ਘਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਕੋਈ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੀ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ। ਦੱਸ ਦਈਏ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ,
ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ। ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਨਹੀਂ ਵੇਖੀ ਆ, ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਪਹਿਲਾਂ ਪਹਿਲੀ ਮੰਮਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ, ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ ਸਾਡੇ। ਕਿ ਲੜਕੀ ਦਾ ਪਾਲਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ, ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਘਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ, ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੀ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ ਸੀ। ਖਬਰ ਅੰਮ੍ਰਿਤਸਰ ਤੋਂ ਜੀ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਹ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ ਹੈ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਪਹਿਲਾਂ ਪਹਿਲੀ ਮੰਮਾ ਸੀ। ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ ਹਸਬੈਂਡ ਦੀ ਅੱਗੇ, ਦੂਜੀ ਮੈਰਿਜ ਆ ਮੇਰੇ ਕੋਈ ਨਾਲ, ਜਾਂਚ ਕਰਦੀ ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਆ ਗਏ, ਹੁਣ ਕਿਸੇ ਦਾ ਨਹੀਂ। ਕੋਈ ਪੁਰਾਣੀ ਰੰਜਿਸ਼ ਦੀ ਜਾ ਰਹੀ ਕਿ ਕੋਈ ਨਹੀਂ ਸਾਡੇ ਸ਼ੱਕ ਹੈਗਾ ਰੰਜਿਸ਼ ਕਿਸੇ ਦੇ? ਸ਼ੱਕ ਸ਼ੁਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਇਹ ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ ਕਿ ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸਿਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੀਟਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ ਪਹਿਲਾਂ ਦੀ ਧਰਮ? ਹਾਂ ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ ਜੀ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ, ਮੈਂ ਨਹੀਂ ਵੇਖੀ ਆ। ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ, ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲਾਂ ਪਹਿਲੀ ਮੰਮਾ ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ। ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਠੀਕ ਹੈ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਕੋਈ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ, ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਕਿਸੇ ਦਾ? ਸ਼ੱਕ ਸ਼ੁਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਪਾਲਣ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ, ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ ਡੀਐਸਪੀ ਸਾਹਿਬ, ਐਸਪੀਡੀ ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਲ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ, ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ, ਬਟ ਇਟਸ ਨਾਟ ਕਲੀਅਰ। ਸਰ, ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ, ਉਹ ਸਾਡੇ ਹੋਰ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ ਤੇ ਐਲੀਗੇਸ਼ਨ ਵਗੈਰਾ ਕੋਈ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਦੋਂ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ, ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਪਹਿਲਾਂ ਪਹਿਲੀ ਮੰਮਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ ਹਸਬੈਂਡ ਦੀ ਅੱਗੇ, ਦੂਜੀ ਮੈਰਿਜ ਆ ਮੇਰੇ ਕੋਈ ਨਾਲ, ਜਾਂਚ ਪਹੁੰਚੀ ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪਤਾਲ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ ਸੀਸੀਟੀਵੀ 'ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਦਾ ਨਹੀਂ। ਕੋਈ ਪੁਰਾਣੀ ਰੰਜਿਸ਼ ਦੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਨਾ, ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਲੈ ਜਿਹੜੇ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾ ਕੀ ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਕਿ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭੀ ਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਮੀ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਕੇ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ ਹੈ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਅਸੀਂ ਜ਼ਿਕਰ ਕਰੀਏ ਕਹਿੰਦੇ ਕਿ ਸਾਈਂ ਦੀ ਵੱਡਾ ਪਹਿਲੀ ਮੰਮਾ ਇਸੇ ਆ, ਪਰਿਵਾਰ ਉਹਨੇ ਦੀ ਜਿਹਨੇ ਖੜੀ ਛੋਟੀ ਆ। ਬੱਚੀ ਜਿਹੜੀ ਕਿ 7 ਸਾਲ ਉਸ ਦੀ ਉਹਦਾ ਉਮਰ ਹੈ। ਪਹਿਲੀ ਮੰਮਾ ਭੈਣਾਂ ਸੀ। ਦਿੱਤਾ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ, ਹਸਬੈਂਡ ਦੀ ਕੋਈ ਦੂਜੀ ਹੁਣ ਤੱਕ ਮੈਰਿਜ ਆ ਮੇਰੇ ਨਾਲ। ਕੋਈ ਜਾਂਚ ਠੀਕ ਹੈ। ਨਹੀਂ। ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ ਸੀਸੀਟੀਵੀ ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ father ਕੰਮ ਕੀ ਕਰਦਾ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ, ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਏ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਗਿਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭੀ ਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ 7 ਸਾਲਾਂ ਦੀ ਉਮਰ ਹੈ, ਅਭੀ ਰੋਜ ਕੌਰ ਜੀ, ਉਹ ਮਿਸਿਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਰਮੇਟਨ ਕਰ ਰਹੇ ਹਾਂ, ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਟਾਈਮ ਨਹੀਂ ਮੈਚ ਹੋ ਰਿਹਾ। ਅਸੀਂ ਜਿਹੜੇ ਲੱਗ ਬਣੇ ਕੈਮਰੇ ਸੀ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਪਰਿਵਾਰਕ ਮੈਂਬਰ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹਦੇ ਟਿਊਸ਼ਨ ਪੜ੍ਹਦੀ ਸੀ? ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਦੀ ਕੋਸ਼ਿਸ਼ ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਵੀ ਪਹਿਲਾਂ ਦੀ ਧਰਮ? ਹਾਂ ਉਹ ਵੀ ਛੋਟੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ, ਉਹ ਵੀ ਆਏ ਨੇ, ਉਹਨਾਂ ਨੇ ਖੁਦ ਪੁੱਛਗਿੱਛ ਕਰ। 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਬਿਰੋਜ ਔਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ। ਅਭਿਰੋਜਜੋਤ ਕੌਰ ਕੱਲ ਸ਼ਾਮ ਨੂੰ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਚਲੀ ਗਈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ ਚ ਵੀਡੀਓ ਚ? ਨਹੀਂ ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਲੇਡੀਜ਼ ਕਹਿੰਦੇ ਸਾਈਨ ਦੀ ਪਹਿਲੀ ਮੰਮਾ ਆ ਉਹਨੇ ਜਿਹਨੇ ਖੜੀ ਆ। ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਪਹਿਲਾਂ ਪਹਿਲੀ ਮੰਮਾ ਹਾਂਜੀ, ਪੁਲਿਸ ਮੇਰੇ ਹਸਬੈਂਡ ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਕੀ ਜਾਣਕਾਰ ਬੱਚੀ ਲੱਭੀ ਜਾਵੇ, ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ, ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ ਚ ਕੀ ਆਇਆ ਸੀਸੀਟੀਵੀ ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਦਾ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ ਹੈ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਹੋਵੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਇਹ ਪਿੰਡ ਰਾਮਪੁਰਾ ਵਾ, ਥਾਣਾ ਘਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਾ ਨੂੰ ਖੰਗਾਲ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਡੇ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਿਹੜਾ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਹੈ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੋੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ, ਮੈਂ ਨਹੀਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲਾਂ ਪਹਿਲੀ ਮੰਮਾ ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ ਹਸਬੈਂਡ ਇੱਥੇ, ਦੀ ਦੂਜੀ ਮੈਰਿਜ ਆ ਮੇਰੇ ਨਾਲ, ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਦਿੱਤੀ? ਹਾਂਜੀ। ਕੀ ਮੰਗ ਕਰਦੇ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਜਾਣਕਾਰ ਕੀ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਕੋਈ ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਆਏ, ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ? ਸੀਸੀਟੀਵੀ 'ਚ ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦਿੱਤੀ ਜਾ ਰਹੀ ਕਿ ਕੋਈ ਨਹੀਂ, ਸਾਡੀ ਰੰਜਿਸ਼ ਸ਼ੱਕ ਕੋਈ ਨਹੀਂ ਸਾਡਾ। ਕਿ ਲੜਕੀ ਦਾ ਫਾਦਰ ਕੰਮ ਕੀ ਕਰਦਾ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਨਹੀਂ, ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਨੇ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ ਪੜ੍ਹਦੀ? ਇਹ ਛੋਟੇ ਸਕੂਲੇ ਪਿੰਡ ਹੀ। ਸਰਕਾਰੀ? ਹਾਂਜੀ। ਨਾਂ ਕੀ ਲੜਕੀ ਦਾ? ਅਭਿਰੋਜਪ੍ਰੀਤ। ਕੀ ਮੰਗ ਕਰਦੇ? ਇਹੀ ਮੰਗ ਕਰਦੇ ਵੀ ਸਾਡੀ ਬੇਟੀ ਲੱਭ ਜੇ। ਜੀ ਪਿੰਡ ਰਾਮਪੁਰਾ ਵਾ, ਥਾਣਾ ਕਰਿੰਡਾ ਦਾ ਪੈਂਦਾ, ਸਾਡੀ ਚੌਂਕੀ ਖਾਸਾ 'ਚ। ਰਾਤੀ ਸਾਨੂੰ 9:15 ਵਜੇ ਇਹਨਾਂ ਦੇ ਪਿਤਾ ਅਜੀਤ ਸਿੰਘ ਨੇ ਸੂਚਨਾ ਦਿੱਤੀ ਚੌਂਕੀ ਖਾਸਾ ਜਾ ਕੇ ਵੀ ਉਹਨਾਂ ਦੀ ਜਿਹੜੀ ਲੜਕੀ ਹੈ 7 ਸਾਲਾਂ ਦੀ ਉਮਰ ਹੈ, ਅਭਿਰੋਜਪ੍ਰੀਤ ਕੌਰ ਜੀ, ਉਹ ਮਿਸ ਆ ਤੇ ਲੱਭ ਨਹੀਂ ਰਹੀ। ਉਸੇ ਵੇਲੇ ਤੁਰੰਤ ਆ ਕੇ ਮੌਕੇ ਤੇ ਅਸੀਂ ਉਸ ਤੋਂ ਕਾਰਵਾਈ ਸ਼ੁਰੂ ਕਰਤੀ, ਮੁਕੱਦਮਾ ਦਰਜ ਕਰਕੇ ਤੇ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਤੇ ਮੇਰੇ ਤੋਂ ਇਲਾਵਾ DSP ਸਾਹਿਬ, SPD ਸਾਹਿਬ ਸਾਡੇ ਜਿਹੜੇ ਉਹ ਆਪ ਖੁਦ ਜਿਹੜੇ ਆਪ ਮੋਨੀਟਰਿੰਗ ਸਾਰਾ ਕੰਮ ਕਰ ਰਹੇ, ਕੈਮਰਿਆਂ ਨੂੰ ਖੰਗਾਰ ਰਹੇ ਹਾਂ ਅਸੀਂ। ਬਾਕੀ ਹੋਰ ਵੀ ਕਾਫੀ ਸਾਈਬਰ ਸੈੱਲ ਦੀ ਮਦਦ ਲੱਗ ਕਰ ਸਰ ਇੱਕ ਸੀਸੀਟੀਵੀ ਜਿਹੜੀ ਸਾਹਮਣੇ ਆ ਰਹੀ ਹੈ ਉਹ 'ਚ ਕੁਝ ਕਲੀਅਰ ਹੋ ਰਿਹਾ? ਨਹੀਂ, ਉਹ ਇੱਕ ਸਸਪੈਕਟਡ ਸੀ ਬਟ ਇਟਸ ਨਾਟ ਕਲੀਅਰ, ਕਿਉਂਕਿ ਉਹਦਾ ਟਾਈਮ ਨਹੀਂ ਮੈਚ ਹੋ ਰਿਹਾ। ਉਹ ਅਸੀਂ ਜਿਹੜੇ ਲਾਗੇ ਬੰਨੇ ਕੈਮਰੇ ਸੀ ਉਹ ਰਾਤ ਦੇ ਸਮੇਂ ਕੱਢੀ ਸੀ ਬਟ ਇਟਸ ਨਾਟ ਕਲੀਅਰ। ਸਰ ਪਰਿਵਾਰਕ ਮੈਂਬਰ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਜਿੱਥੇ ਟਿਊਸ਼ਨ ਪੜ੍ਹਦੀ ਸੀ? ਹਾਂ, ਯੈਸ ਉਹ ਸਾਡੇ ਹੋਰ ਵੀ ਕੋਈ ਸਸਪੈਕਟਡ ਹੈਗੇ, ਸਾਰਿਆਂ ਤੋਂ ਪੁੱਛਗਿੱਛ ਕਰ ਰਹੇ। ਮੈਂ ਔਰ ਮੇਰੇ ਤੋਂ ਜਿਹੜੇ ਇਲਾਵਾ ਸੀਨੀਅਰ ਆਫੀਸਰ ਸਾਹਿਬ ਖੁਦ ਪੜਤਾਲ ਕਰ ਰਹੇ। ਕੋਈ ਕਹਿ ਰਹੇ ਪਹਿਲਾਂ ਕੋਈ ਵਿਆਹ ਹੋਇਆ ਸੀ, ਉਹਨਾਂ ਤੇ ਵੀ ਐਲੀਗੇਸ਼ਨ ਵਗੈਰਾ ਕੋਈ? ਉਹ ਪਹਿਲਾਂ ਦੀ ਧਰਮ? ਹਾਂ, ਉਹ ਵੀ ਉਹਨਾਂ ਕੋਲ ਵੀ ਜਾਂਚ ਹੋ ਰਹੀ ਹੈ ਜੀ। ਉਹ ਜਿਹੜੀ ਇਹਦੀ ਲੜਕੇ ਦੀ ਫਸਟ ਮਦਰ ਸੀ ਹਰਪ੍ਰੀਤ ਕੌਰ, ਉਹਨਾਂ ਨੇ ਆਪਸ ਵਿੱਚ ਜਦੋਂ ਦੋਵਾਂ ਜੀਆਂ ਦਾ ਤਲਾਕ ਹੋ ਗਿਆ ਸੀ, ਉਹ ਵੀ ਆਏ ਨੇ, ਉਹਨਾਂ ਨੂੰ ਸੀਨੀਅਰ ਅਫਸਰ ਖੁਦ ਪੁੱਛਗਿੱਛ ਕਰ ਰਹੇ। ਖਬਰ ਅੰਮ੍ਰਿਤਸਰ ਤੋਂ ਜੀ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡ ਰਾਮਪੁਰਾ ਤੋਂ 7 ਸਾਲ ਦੀ ਬੱਚੀ ਲਾਪਤਾ ਹੋ ਗਈ ਸੀ, ਜਿਸ ਦੀ ਗੁੱਥੀ ਪੁਲਿਸ ਨੇ ਹੁਣ ਸੁਲਝਾ ਲਈ ਹੈ।
ਦੱਸਦੀ ਕਿ ਅਗਵਾ ਕੀਤੀ ਹੋਈ ਬੱਚੀ ਦਾ ਕਤਲ ਹੋ ਜਾਂਦਾ ਹੈ ਤੇ ਕਾਤਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਜੀ ਹਾਂ, ਮਤਰੇਈ ਮਾਂ ਹੀ ਉਸ ਬੱਚੀ ਦੀ ਕਾਤਲ ਨਿਕਲੀ। ਬੱਚੀ ਦੀ ਮਤਰੇਈ ਮਾਂ ਉੱਤੇ ਕਤਲ ਦੇ ਦੋਸ਼ ਲੱਗਿਆ। ਰਾਮਪੁਰਾ ਤੋਂ ਲਾਪਤਾ ਹੋਈ 7 ਸਾਲ ਦੀ ਮਾਸੂਮ ਬੱਚੀ ਦੀ ਲਾਸ਼ ਪਿੰਡ ਦੇ ਛੱਪੜ ਦੇ ਕੋਲ ਮਿਲੀ ਹੈ। ਪੁਲਿਸ ਨੇ ਮਤਰੇਈ ਮਾਂ ਨੂੰ ਹਿਰਾਸਤ 'ਚ ਲੈ ਲਿਆ। ਇਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਜਿਸ ਵਿੱਚ ਔਰਤ ਕਾਲੀ ਵਿੱਚ ਬਾਲਟੀ ਵਿੱਚ ਕੁਝ ਭਾਰੀ ਚੀਜ਼ ਲਿਜਾਂਦੀ ਨਜ਼ਰ ਆ ਰਹੀ ਹੈ। ਮੰਨਿਆ ਜਾ ਰਿਹਾ ਹੈ ਕਿ ਔਰਤ ਨੇ ਬੱਚੀ ਦੀ ਲਾਸ਼ ਨੂੰ ਬਾਲਟੀ ਵਿੱਚ ਪਾ ਕੇ ਲਿਜਾ ਰਹੀ ਸੀ। ਲੜਕੀ ਦੀ ਪਛਾਣ ਅਭਿਰੋਜ ਜੋਤ ਕੌਰ ਵਜੋਂ ਹੋਈ ਹੈ। ਕੱਲ ਦੇਰ ਰਾਤ ਤੱਕ ਜਦੋਂ ਲੜਕੀ ਘਰ ਨਾ ਪਰਤੀ ਤਾਂ ਰਿਸ਼ਤੇਦਾਰਾਂ ਨੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਨੇ ਸਵੇਰ ਤੋਂ ਹੀ ਪੂਰੇ ਪਿੰਡ ਨੂੰ ਸੀਲ ਕਰ ਦਿੱਤਾ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਗਈ। ਮਾਪਿਆਂ ਨੇ ਸ਼ਿਕਾਇਤ ਦਿੱਤੀ ਸੀ ਅਭਿਰੋਜ ਜੋਤ ਕੌਰ ਕੱਲ ਸ਼ਾਮ ਤੋਂ 4 ਵਜੇ ਦੇ ਕਰੀਬ ਬੱਚੀ ਘਰੋਂ ਟਿਊਸ਼ਨ ਲਈ ਪੜ੍ਹਨ ਜਾਂਦੀ ਹੈ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਪੂਰੇ ਰਾਮਪੁਰਾ ਪਿੰਡ ਨੂੰ ਘਰ-ਘਰ ਦੀ ਤਲਾਸ਼ੀ ਲਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਹ ਮਾਮਲਾ ਸੁਲਝਾ ਲਿਆ ਗਿਆ। ਕੀ ਗੱਲਬਾਤ ਕੀ ਹੋਈ ਆ? ਕਦੋਂ ਗਈ, ਕਦੋਂ ਆਈ, ਕੀ ਹੋਇਆ? 4 ਵਜੇ ਪੂਰੇ ਟਿਊਸ਼ਨ ਗਈ ਆ। ਮੈਂ ਖੁਦ ਵੇਖੀ, ਇੱਥੇ ਮੈਂ ਖੜੀ ਆ, ਐਨ ਮੁੜ ਗਈ ਆ। ਉਸ ਤੋਂ ਬਾਅਦ ਨਹੀਂ ਮੈਨੂੰ ਪਤਾ ਕਿੱਧਰ ਗਈ ਕਿੱਧਰ ਨਹੀਂ। ਮੈਂ ਆਪਣਾ ਮੁੜ ਕੇ ਕੰਮ ਕਰਨ ਡਿਆ ਵੀ ਮੇਰੀ ਛੋਟੀ ਜਿਹੀ ਗੁੜੀਆ ਆ, ਉਹ 3 ਸਾਲ ਦੀ ਆ, ਉਹ 3 ਮਹੀਨਿਆਂ ਦੀ ਆ, ਛੋਟੀ ਆ, ਉਹ ਖੇਡਣ ਦੀ ਆ। ਕਦੋਂ ਪਤਾ ਲੱਗਾ ਤੁਹਾਨੂੰ? ਉਹ 5:30 ਵਜੇ। ਕੋਈ ਵੀਡੀਓ ਤੁਸੀਂ ਵੇਖੀ ਸੀਸੀਟੀਵੀ? ਕੀ ਹੁੰਦਾ ਕੀ ਉਹਦੇ 'ਚ ਵੀਡੀਓ 'ਚ? ਨਹੀਂ ਮੈਂ ਵੇਖੀ ਆ ਤੇ ਪਰ ਇਹ ਆ ਵੀ ਉਹਦੇ ਵਿੱਚ ਜਿਹੜਾ ਆ ਰਿਹਾ ਆ ਉਹ ਹੀ ਡਰੈਸ ਪਾਈ ਉਹਨੇ। ਉਹ ਘਰ ਹੈ ਪੂਰੇ ਲੇਡੀਜ਼ ਕਹਿੰਦੇ ਸਾਈਂ ਦੀ ਪਹਿਲੀ ਮੰਮਾ ਆ, ਉਹਨੇ ਜਿਹਨੇ ਖੜੀ ਆ। ਛੋਟੀ ਬੱਚੀ ਜਿਹੜੀ ਕਿ 7 ਸਾਲ ਉਸਦੀ ਉਹਦਾ ਉਮਰ ਹੈ। ਪਹਿਲਾਂ ਪਹਿਲੀ ਮੰਮਾ ਸੀ। ਤਾਂ ਭਾਈ ਸਾਹਿਬ ਪੁਲਿਸ ਪਹੁੰਚੀ ਮੇਰੇ ਸੀ, ਹਸਬੈਂਡ ਦੀ ਦੂਜੀ ਮੈਰਿਜ ਆ, ਮੇਰੇ ਕੋਈ ਨਾਲ ਜਾਂਚ ਠੀਕ ਮੇਰੀ ਪਹਿਲੀ ਆ। ਠੀਕ ਹੈ। ਇਹਦੇ ਬਾਰੇ ਪੁਲਿਸ ਨੂੰ ਸ਼ਿਕਾਇਤ ਕੀਤੀ? ਹਾਂਜੀ। ਕੀ ਮੰਗ ਕਰਦੇ ਜੀ? ਜਿਸ ਤਰ੍ਹਾਂ ਜਿਹੜੀ ਵੀਡੀਓ ਸਾਹਮਣੇ ਆਈ ਹੈ, ਕੋਈ ਕਿਸੇ ਦੇ ਕੀ ਮੰਗ ਕਰਦੇ ਪੁਲਿਸ ਕੋਲ? ਹੋ ਸਕਦੀ ਹੈ ਕਿ ਕੋਈ ਜਾਣਕਾਰ ਕੀ ਬੱਚੀ ਲੱਭੀ ਜਾਵੇ? ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਭਾਲ ਕੀਤੀ ਜਾਵੇ। ਹਾਂਜੀ। ਇਹ ਟਿਊਸ਼ਨ ਪੜ੍ਹਨ ਗਈ ਸੀ ਲਾਗੇ, ਉਹਨਾਂ ਦੇ ਘਰ ਪਹੁੰਚੀ ਨਹੀਂ। 5:30 ਵਜੇ ਉਹ ਆਏ। ਅਸੀਂ ਜਦੋਂ ਆਏ ਹਸਪੀਟਲੋਂ 5:30 ਵਜੇ ਆਏ ਆ ਤੇ ਉਹਨਾਂ ਆਣ ਕੇ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਨਹੀਂ ਪੜੀ। ਫਿਰ ਉਸ ਤੋਂ ਬਾਅਦ 'ਚ ਅਸੀਂ ਲੱਭਣਾ ਸ਼ੁਰੂ ਕੀਤਾ ਪਿੰਡ ਦੇ ਵਿੱਚ, ਲਾਗੇ ਗੁਮਾਨਪੁਰਾ, ਮੁੱਲਾ ਮਰਾਮ ਅੱਡੇ ਤੇ ਲੌਸਮੈਂਟ ਕਰਕੇ ਅਜੇ ਤੱਕ ਪਤਾ ਨਹੀਂ ਲੱਗਾ। ਪੁਲਿਸ ਵੀ ਆ ਰਹੀ ਹੈ, ਉਹ ਵੀ ਵੇਖ ਰਹੀ ਹੈ, ਕੈਮਰੇ ਚੈੱਕ ਕਰ ਰਹੀ ਹੈ। ਕਹਿੰਦੇ ਕੈਮਰੇ ਦੇ ਵਿੱਚ ਵੀ ਕੋਈ ਬੰਦਾ ਆਇਆ ਮੋਟਰਸਾਈਕਲ ਲੈ ਆਈ ਕੇ। ਆ, ਉਹਦੇ 'ਚ ਕੀ ਆਇਆ ਸੀਸੀਟੀਵੀ 'ਚ? ਕੀ ਉਹਦੇ ਚਾਹੇ ਉਧਰੋਂ ਅੱਡੇ ਵੱਲੋਂ ਵੀ ਆਏ, ਉੱਦਾਂ ਵਿੱਚ ਅੱਡੇ ਵੱਲੋਂ ਵੀ ਆਏ ਆ। ਹੁਣ ਪਤਾ ਨਹੀਂ ਇਧਰੋਂ ਲੈ ਕੇ ਉਧਰ ਦੀ ਘੁੰਮ ਕੇ ਨਾ ਗਏ, ਹੁਣ ਖਾਸੇ ਤਾਂ ਨਹੀਂ। ਕੋਈ ਪੁਰਾਣੀ ਰੰਜਿਸ਼ ਦੀ ਜਾ ਰਹੀ ਕਿ ਕੋਈ ਨਹੀਂ, ਸਾਡੇ ਰੰਜਿਸ਼ ਸ਼ੱਕ ਕੋਈ ਨਹੀਂ। ਕਿ ਲੜਕੀ ਦਾ ਪਾਲਕ ਕੰਮ ਕੀ ਕਰਦਾ? ਲੜਕੀ ਰਾਜ ਮਿਸਤਰੀ ਦਾ ਕੰਮ ਕਰਦਾ। ਜਿਹੜੀ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ ਲੋਕ ਉਹਨਾਂ ਨੂੰ ਪਛਾਣ ਚਾਹੁੰਦੇ ਆ, ਕੌਣ ਹੈ? ਇਹ ਸਾਡੇ ਪਛਾਣ 'ਚ ਨਹੀਂ ਆਉਂਦੇ। ਕੋਈ ਸ਼ੱਕ ਤੁਹਾਨੂੰ? ਕੋਈ ਨਾ ਪੁਲਿਸ ਵੱਲੋਂ ਵੀ ਕੋਈ ਚੈਕਿੰਗ ਕੀਤੀ ਜਾ ਰਹੀ ਪਿੰਡ ਦੀ? ਕਿਹੜੇ ਘਰਾਂ ਦੀ ਕੋਈ ਚੈਕਿੰਗ ਕੀਤੀ ਜਾ ਰਹੀ? ਇਹ ਟਿਊਸ਼ਨ ਵਾਲੇ ਘਰ ਗਏ ਆ ਤੇ ਸਾਡੀ ਭੂਆ ਇੱਧਰ ਦੇਖਿਆ ਵਾ, ਹੋਰ ਬਾਕੀ ਉਹਨਾਂ ਦੇਖਿਆ ਜਿੱਥੇ ਵੇਖਿਆ। ਕਿਹੜੇ ਸਕੂਲੇ